हाँ जी, टॉपिक हैगा जी अपना बी एफ स्किनर। इन बारे ये जो सिद्धांत है स्किनर का, इन आप स्टडी करा अच। ये जो सिद्धांत दिता गया ये आता जी लर्निंग दे, मतलब अस इन सीखने का सिद्धांत कह सकते हैं। ओके, सीखने का सिद्धांत थ्योरी इस तरीके भी अपन क्वेश्चन पूछते हो भी ये सिद्धांत किस चीज के अंडर आता है, किस चीज के अधीन आता है। ये लर्निंग का सिद्धांत है जी बी एफ स्किनर का। स्किनर एक बिहेवियरिस्ट होया जी, बिहेवियरिस्ट जिन्हों असी व्यवहारवादी कहने हैं। इस तो पहले भी मैं क्वेश्चन बहुत बारी डिस्कस कर चुके हैं, दोबारा फिर रिपीट करना तो डिस्कस करते हैं कि जिहड़े व्यवहारवादी होणगे, जां इह पुछिया जावे हेठ लिखिआं विच्चों व्यवहारवादियां दी पहचान करो, तां तुसीं आंसर किवें दे सकदे हो। तुहानूं इह पता होना चाहिए भी उस परसन द्वारा जिहड़ी सिधांत दित्ता गया जां जिहड़ी थ्यूरी दित्ती गई है उह किस चीज़ दे अंडर आउंदी है। तां स्किनर दा जिहड़ा सिधांत सीगा जी उहनूं असीं कहिंदे आ ओपरेंट कंडीशनिंग। इहनूं ओपरेंट कंडीशनिंग दा नाम दित्ता जांदा जी। ठीक है जी, पंजाबी दे विच इहनूं कई बारी लिखिया हुंदा है किरिया प्रस्तुत अनुबंधन दा सिद्धांत। ठीक है जी, की मतलब इहदा भी किरिया प्रस्तुत अनुबंधन, एक किरिया करवाई जांदी है, एक उहनां दा एक कह लो भी अनुबंधन, मतलब विच जिहड़ा कंडीशनिंग है उह लगा के उह चैक कीती जांदी है, ओपरेंट कंडीशनिंग। ठीक है, ओपरेंट कंडीशनिंग दा सिद्धांत जिहड़ा दित्ता सीगा उह दित्ता सी बी एफ स्किनर ने, बुरुहस फ्रैडरिक स्किनर पूरा नाम है। ते इह लर्निंग दे विच आउंदा जी, सिखण दे विच आउंदा। जिन्ने भी परसन जिन्नियां भी थ्यूरी तुसीं लर्निंग दे अधीन पढ़ोगे उह सारे बंदे है जिहड़े व्यवहारवादी गिने जांदे, उहनां नूं व्यवहारवादी मन्निया जांदा। ठीक है, बिहेवियरिस्ट है जी इह एक। ठीक है, ते इहदा सिद्धांत नूं असीं पंजाबी च कहिंदे किरिया प्रस्तुत। उस तों बाद ओपरेंट कंडीशनिंग दे एक दो नाम होर है जी। एक उहदा नाम हैगा जी एक्टिव कंडीशनिंग। एक्टिव कंडीशनिंग ते एक हैगा जी इंस्ट्रक्शनल। इंस्ट्रक्शनल कंडीशनिंग जां रिवार्ड कंडीशनिंग भी, एक्टिव रिवार्ड कही रही जां कल्ला रिवार्ड कंडीशनिंग। रिवार्ड मीनस केड़ी चीज दा उहनूं सानूं दुबारा कोई चीज मिलदी है, रिवार्ड कंडीशनिंग इस करके कहा जांदा है इहनूं। हाँ जी, समझ लग रही सारिआं नूं मेन चीज। एक अद्धा रिप्लाई कर दिओ गुरमेज जी। हाँ जी, ओके, बी एफ स्किनर लर्निंग सीखने के सिद्धांत में आऊगा ओपरेंट कंडीशनिंग है जी। इन याद करने का तरीका की है जी, ये एक वर्ड चक लो आह जिम्मे स्किन, स्किन का ऑपरेशन याद करो, मतलब ठीक है, इन याद करने का मैथड है कि छोटी ट्रिक ना सू थ्यूरीज का नाम क्लीयर होना चाहिए। तो ओपरेंट कंडीशनिंग इज रिलेटेड टू बी एफ स्किनर। स्किनर एक व्यवहारवादी होया, मैं दोबारा रिपीट करता, व्यवहारवादी वह होंगे जिन्होंने भी सीखने के सिद्धांत देंगे। ठीक है, ये द्वारा जो सिद्धांत दिता गया वो रैट के पिजन के उपर किया गया जी। रैट ते पिजन मतलब कबूतर अते चूहे दे उपर इन्हें अपना सिद्धांत दिता सीगा, उन्हां तों कंडीशनिंग करवाई सीगी, उन्हां नूं किस तरीके दे नाल सिखाया गया ये वो चीज है जी। ठीक है, फिर उस तों बाद इसे थ्यूरी नूं आर टाइप ऑफ थ्यूरी का नाम भी दिता जांदा है। आर दे विच की लिखा जांदा जी, री इनफोर्समेंट। ਜਾਂ ਪੁਨਰਬਲਨ ਦੇ ਨਾਲ ਕਿਹੜਾ ਮਨੋਵਿਗਿਆਨੀ ਜੁੜਿਆ ਹੋਇਆ ਤਾਂ ਤੁਹਾਡਾ ਆਂਸਰ ਹੋਏਗਾ ਜੀ ਸਕਿਨਰ। ਇਸ ਚੀਜ਼ 'ਚੋਂ ਕੋਈ ਕੁਐਸਚਨ ਪੁੱਛਣਾ ਤਾਂ ਪੁੱਛੋ, ਫਿਰ ਆਪਾਂ ਇਹਨੂੰ ਰਿਜ਼ ਕਰਦੇ ਹਾਂ। ਦੇਖੋ ਮੈਂ ਰਿਪੀਟ ਵੀ ਕਰ ਦਿੰਦਾ ਥੋੜ੍ਹਾ ਜਿਹਾ, ਬੀ ਐਫ ਸਕਿਨਰ ਇੱਕ ਵਿਵਹਾਰਵਾਦੀ ਹੈ। ਠੀਕ ਹੈ, ਵਿਵਹਾਰਵਾਦੀਆਂ ਦੀ ਪਹਿਚਾਣ ਕਰੋ, ਜਿਹੜੀ ਥਿਊਰੀ ਲਰਨਿੰਗ 'ਚ ਆਊਗੀ ਮੋਸਟਲੀ ਜਿਹੜੀਆਂ ਕੰਡੀਸ਼ਨਿੰਗ ਵਾਲੇ ਸਿਧਾਂਤ ਹੋਣਗੇ ਉਹ ਸਾਰੇ ਲਰਨਿੰਗ ਨਾਲ ਰਿਲੇਟਡ ਹੁੰਦੇ ਆ ਜੀ। ਕੰਡੀਸ਼ਨ ਇੱਕ ਕੰਡੀਸ਼ਨ ਲੱਗਦੀ ਹੈ ਕਿਸੇ ਨੂੰ ਕੋਈ ਚੀਜ਼ ਕਿਸ ਤਰੀਕੇ ਦੇ ਨਾਲ ਸਿਖਾਈ ਜਾਊਗੀ। ਠੀਕ ਹੈ, ਓਪਰੈਂਟ ਕੰਡੀਸ਼ਨਿੰਗ ਸਿੱਖਣ ਦਾ ਸਿਧਾਂਤ ਆ ਜੀ ਪੰਜਾਬੀ 'ਚ, ਨਾਮ ਕੀ ਬਣੂਗਾ ਜੀ ਇਹਦਾ, ਕਿਰਿਆ ਪ੍ਰਸਤੁਤ ਅਨੁਬੰਧਨ ਸਿਧਾਂਤ। ਬਿਹੇਵੀਅਰਿਸਟ ਹੈ ਜੀ ਇਹ ਇੱਕ।
ਤੇ ਰੈਡ ਤੇ ਪਿਜਨ ਦੇ ਉੱਪਰ ਇਹਨੇ ਕੀ ਐਕਸਪੈਰੀਮੈਂਟ ਕੀਤਾ, ਇਸ ਦੀ ਥਿਊਰੀ ਦੇ ਹੋਰ ਕੀ ਨਾਮ ਹੈ, ਐਕਟਿਵ ਕੰਡੀਸ਼ਨਿੰਗ ਕਿਹਾ ਜਾਂਦਾ, ਇੰਸਟ੍ਰਕਸ਼ਨ ਕੰਡੀਸ਼ਨਿੰਗ ਕਿਹਾ ਜਾਂਦਾ, ਜਾਂ ਰਿਵਾਰਡ ਕੰਡੀਸ਼ਨਿੰਗ ਦਾ ਨਾਮ ਦਿੱਤਾ ਜਾਂਦਾ ਇਸ ਚੀਜ਼ ਨੂੰ। ਆਰ ਟਾਈਪ ਆਫ ਥਿਊਰੀ ਵੀ ਬੋਲਿਆ ਜਾਂਦਾ ਜਾਂ ਰੀਇਨਫੋਰਸਮੈਂਟ ਕਿਹਾ ਜਾਂਦਾ। ਓਕੇ, ਇਹ ਪਰਸਨ ਹੈ, ਦੇਖੋ ਇਹਨੇ ਇੱਕ ਚੀਜ਼ ਹੋਰ ਕਹੀ ਸੀ, ਕੀ ਹੈ, ਇਹਦੇ ਦੁਆਰਾ ਇਹ ਚੀਜ਼ ਦੱਸੀ ਗਈ ਸੀ ਕਿ ਜਿਹੜੀ ਸਟਿਮੂਲੇਸ਼ਨ ਹੁੰਦੀ ਹੈ ਜੀ, ਉਹਦੀ ਕਿਸੇ ਤਰੀਕੇ ਦੇ ਨਾਲ ਲੋੜ ਨਹੀਂ ਹੁੰਦੀ ਜੀ। ਸਕਿਨਰ ਨੇ ਕਿਹਾ ਸੀ, ਸਕਿਨਰ ਨੇ ਕੀ ਕਿਹਾ ਸੀ, ਸਕਿਨਰ ਨੇ ਕਿਹਾ ਸੀ ਸਾਨੂੰ ਕਿਸ ਚੀਜ਼ ਦੀ ਲੋੜ ਨਹੀਂ ਹੁੰਦੀ ਜੀ, ਉਦੀਪਕ ਦੀ, ਮਤਲਬ ਬੱਚਿਆਂ ਦੇ ਵਿੱਚ ਸਟਿਮੂਲੇਸ਼ਨ ਲਿਆਉਣ ਦੀ ਲੋੜ ਨਹੀਂ, ਜਸਟ ਉਹਨਾਂ ਤੋਂ ਕਿਰਿਆ ਕਰਵਾਈ ਜਾਵੇ। ਕਿਰਿਆ ਮੀਨਸ ਕਿ ਉਹਨਾਂ ਦੇ ਕੋਲੋਂ ਰਿਸਪੋਂਸ ਕਰਵਾਇਆ ਜਾਵੇ ਜੀ, ਠੀਕ ਹੈ। ਤਾਂ ਆਪਾਂ ਇਹ ਕਹਿ ਸਕਦੇ ਹਾਂ, ਮੈਂ ਅੱਜ ਗਲਾਸ ਹੀ ਭਰਤਾ, ਸਕਿਨਰ ਨੇ ਉਦੀਪਕ ਦੀ ਗੱਲ ਨਹੀਂ ਕੀਤੀ ਜੀ ਇਸ ਚੀਜ਼ ਦੀ। ਕਿਹੜਾ ਮਨੋਵਿਗਿਆਨੀ ਹੈ ਜਿਹੜਾ ਸਟਿਮੂਲੇਸ਼ਨ ਦੀ ਗੱਲ ਨਹੀਂ ਕਰਦਾ ਜੀ? ਰੀਇਨਫੋਰਸਮੈਂਟ ਸਰ ਜੀ ਨੋਟਸ ਵਿੱਚ ਹੈ, ਬਿਲਕੁਲ ਹੈਗੀ ਹੈ ਜੀ, ਨਹੀਂ ਕਰਦਾ ਜੀ। ਅੱਛਾ, ਸਕਿਨਰ ਨਹੀਂ ਕਰਦਾ, ਸਹੀ ਕਿਹਾ ਤੁਸੀਂ। ਉਹ ਕਿਹੜਾ ਵਿਅਕਤੀ ਉਦੀਪਕ ਦੀ ਗੱਲ ਨਹੀਂ ਕਰਦਾ? ਸਕਿਨਰ ਸਰ, ਸਕਿਨਰ। ਇਹਨੇ ਕਿਸ ਚੀਜ਼ ਦੀ ਗੱਲ ਕੀਤੀ ਹੈ ਫਿਰ? ਰਿਸਪੌਂਸ, ਇਹਨੇ ਰਿਸਪੌਂਸ ਦੀ ਗੱਲ ਕੀਤੀ ਹੈ ਜੀ। ਇਹ ਕਹਿੰਦਾ ਰਿਸਪੌਂਸ ਕਰਾਓ ਜੀ ਡਾਇਰੈਕਟ, ਇਹ ਕਹਿੰਦਾ ਰਿਸਪੌਂਸ ਕਰਾਓ, ਤਾਂ ਤੁਹਾਨੂੰ ਤੁਸੀਂ ਜਿਹੜਾ ਰਿਸਪੌਂਸ ਕਰਵਾਓਗੇ ਉਹੀ ਕੰਡੀਸ਼ਨਿੰਗ ਹੈ ਜੀ, ਠੀਕ ਹੈ, ਉਹੀ ਕਿਰਿਆ ਹੈਗੀ। ਇਸੇ ਕਰਕੇ ਕਿਰਿਆ ਪ੍ਰਸਤੁਤ, ਕਿਰਿਆ ਪ੍ਰਸਤੁਤ ਮਤਲਬ ਕਿਰਿਆ ਕਰਵਾਈ ਜਾਵੇ, ਵਾਰ ਵਾਰ ਕਿਰਿਆ ਜਿਹੜੀ ਕਰਵਾਈ ਜਾਵੇ ਉਹਦੇ ਅਕੋਰਡਿੰਗ ਤੁਸੀਂ ਆਨਸਰ ਦੇਣਾ ਜੀ, ਠੀਕ ਹੈ। ਕੁਐਸਚਨ ਦਾ ਆਨਸਰ ਬਣਨਾ ਆ ਪਿਆ ਮਟੀਰੀਅਲ, ਇਹਦੇ ਵਿੱਚੋਂ ਬਣ ਜੂਗਾ ਜੀ, ਠੀਕ ਹੈ। ਇਸ ਤੋਂ ਬਾਅਦ ਉਹਨਾਂ ਨੇ ਹੋਰ ਤੁਹਾਨੂੰ ਪੁੱਛਣਾ ਹੈ, ਉਹ ਕਿਸੇ ਤਰੀਕੇ ਨਾਲ ਵੀ ਪੁੱਛ ਸਕਦੇ ਆ, ਜਾਂ ਹੋਰ ਡੀਪਲੀ ਕੁਐਸਚਨ ਕਿਵੇਂ ਬਣਨਗੇ ਉਹ ਵੀ ਦੱਸ ਦੇਣਾ ਤੁਹਾਨੂੰ। ਹਾਂਜੀ, ਆਪਾਂ ਗੱਲ ਕਰਦੇ ਪਏ ਸੀਗੇ ਸਕਿਨਰ ਦੀ, ਸਕਿਨਰ ਦਾ ਇੱਕ ਵਾਰੀ ਇੱਕ ਦੋ ਜਣੇ ਅਨਮਿਊਟ ਹੋ ਪਲੀਜ਼, ਤੁਹਾਨੂੰ ਇਹਨਾਂ 'ਚ ਵੀ ਕੁਐਸਚਨ ਆਪਾਂ ਡਿਸਕਸ ਕਰਨੇ ਆ, ਫਿਰ ਆਪਾਂ ਅੱਗੇ ਚੱਲਦੇ ਹਾਂ। ਇੱਕ ਦੋ ਜਣੇ ਅਨਮਿਊਟ ਹੋ ਵੀ, ਹਾਂਜੀ ਹੋ ਗਈ, ਓਕੇ। ਹਾਂਜੀ, ਬੀ ਐਫ ਸਕਿਨਰ ਦਾ ਪੂਰਾ ਨਾਮ ਤੁਹਾਨੂੰ ਵੈਸੇ ਦੱਸ ਦਿੰਦਾ, ਵੈਸੇ ਪੁੱਛਿਆ ਨਹੀਂ ਜਾਊਗਾ। ਬੀ ਐਫ ਸਕਿਨਰ ਦਾ ਸਿਧਾਂਤ ਕਾਹਦੇ ਵਿੱਚ ਆਊਗਾ ਜੀ? ਲਰਨਿੰਗ ਦੇ ਵਿੱਚ, ਬੋਲਦੇ ਨੀ ਕਿ ਆਵਾਜ਼ ਲੇਟ ਪਹੁੰਚਦੀ ਮੇਰੇ, ਲਰਨਿੰਗ ਵਿੱਚ। ਓਕੇ, ਹਾਂ, ਆਪਰੈਂਟ ਕੰਡੀਸ਼ਨਿੰਗ ਕਿਹਾ ਜਾਂਦਾ ਜੀ ਇਹਨੂੰ, ਕੀ ਕਿਹਾ ਜਾਂਦਾ? ਆਪਰੈਂਟ ਕੰਡੀਸ਼ਨਿੰਗ। ਰੁਪਿੰਦਰ, ਪੂਜਾ, ਕਿਹੜੇ ਕਿਹੜੇ ਬੋਲੀ ਜਾਂਦੇ ਆ, ਜਿਹੜੇ ਜਿਹੜੇ ਪਰਸਨ ਵੱਲੋਂ ਅਨਮਿਊਟ ਹੁੰਦੇ ਨਾ, ਦੋ ਚਾਰ ਜਣੇ ਹੈਂਡ ਰੇਜ਼ ਕਰਦੇ ਕਰੋ, ਫਿਰ ਮੈਂ ਉਹਨਾਂ ਦਾ ਨਾਮ ਲੈ ਸਕਾਂ, ਬੁਲਾਉਣਾ ਸੌਖਾ ਹੋ ਜਾਂਦਾ ਬੰਦੇ ਨੂੰ। ਮੈਂ ਤੁਹਾਨੂੰ ਇਹ ਵੱਧ ਤੋਂ ਵੱਧ 5 ਤੋਂ 7 ਮਿੰਟ ਦੀ ਖੇਡ ਹੁੰਦੀ ਹੈ, ਏਦਾਂ ਦੀ ਕੋਈ ਚੀਜ਼ ਕਰਾਉਣੀ ਤੁਹਾਨੂੰ, ਬਸ ਪਰ ਆਏ ਆ ਵੀ ਥੋੜੇ ਜਿਹੇ ਜੇ ਆਪਾਂ ਟਾਈਮ ਸਪੈਂਡ ਕਰ ਰਹੇ ਹਾਂ ਆਪਾਂ ਨੂੰ ਯਾਦ ਹੋਵੇ। ਇੱਕ ਬੰਦੇ ਨੇ ਹੱਥ ਖੜਾ ਕੀਤਾ ਸੀਗਾ ਥੱਲੇ ਕਰ ਲਿਆ ਰੁਪਿੰਦਰ ਨੇ, ਹਨਾ, ਹੁਣ ਅਮਨਦੀਪ, ਚਲੋ ਮਨਪ੍ਰੀਤ, ਅਮਨਦੀਪ, ਮਨਪ੍ਰੀਤ, ਸੁਖਵੀਰ, ਸੁਖਵੀਰ ਸੋਥਾ, ਮਲਕੀਤ ਸਿੰਘ, ਲੈ ਵੀ ਚਾਰ ਬੰਦੇ ਆ ਗਏ, ਚਾਰ ਹੀ ਬਹੁਤ ਹੈ। ਹਾਂਜੀ, ਇਹ ਲਰਨਿੰਗ ਦੇ ਸਿਧਾਂਤ ਕਦੇ ਕਿਸ ਦੇ ਵਿੱਚ ਆਊਗਾ ਜੀ ਸਿਧਾਂਤ ਸਕਿਨਰ ਦਾ, ਜਲਦੀ ਬੋਲੋ। ਬਿਹੇਵੀਅਰ,
ਇਹਨੂੰ ਲਰਨਿੰਗ ਦਾ ਸਿਧਾਂਤ ਕਹਾਂਗੇ ਤੇ ਇਸ ਬੰਦੇ ਨੂੰ ਕੀ ਕਹਾਂਗੇ ਜੀ ਅਸੀਂ ਬਿਹੇਵੀਅਰਿਸਟ ਕੀ ਬੋਲਿਆ ਜਾਊਗਾ ਇਹਨੂੰ ਤੁਹਾਨੂੰ ਲੱਗੇ ਨਾ ਵੀ ਮਾਈਕ ਦੀ ਥੋੜੀ ਪ੍ਰੋਬਲਮ ਹੋ ਰਹੀ ਆ ਆਪਦਾ ਮਾਈਕ ਇੱਕ ਅੱਧਾ ਜਣਾ ਬੰਦ ਕਰ ਲੈਣਾ ਉਸ ਤੋਂ ਬਾਅਦ ਦੁਬਾਰਾ ਕਰ ਲਓ ਓਕੇ ਹਾਂ ਆਪਰੈਂਟ ਕੰਡੀਸ਼ਨਿੰਗ ਹੈ ਇੱਕ ਐਕਟਿਵ ਕੰਡੀਸ਼ਨਿੰਗ ਆ ਇੱਕ ਇਨਸਟਰਕਸ਼ਨਲ ਕੰਡੀਸ਼ਨਿੰਗ ਆ ਤੇ ਇੱਕ ਕੀ ਆ ਜੀ ਰਿਵਾਰਡ ਕੰਡੀਸ਼ਨਿੰਗ ਆ ਇਹ ਸਾਰੇ ਨਾਮ ਆ ਜੀ ਇਹਦੇ ਆਰ ਟਾਈਪ ਆਫ ਥਿਊਰੀ ਕਿਹਾ ਜਾਂਦਾ ਇਹਨੂੰ ਇਹਦੇ ਦੁਆਰਾ ਇਹ ਚੀਜ਼ ਦੱਸੀ ਗਈ ਸੀ ਵੇਟ ਪਲੀਜ਼ ਜਸਟ ਲਿਸਨ ਮੀ ਮੈਨੂੰ ਲੱਗਦਾ ਵੀ ਥੋੜੀ ਜ਼ਿਆਦਾ ਡਿਸਟਰਬੈਂਸ ਹੋ ਰਹੀ ਹੈ ਇਹਦੇ ਦੁਆਰਾ ਇਹ ਦੱਸੀ ਗਈ ਸੀ ਕਿ ਬੱਚਿਆਂ ਦੇ ਵਿੱਚ ਉਦੀਪਕ ਦੀ ਕੋਈ ਲੋੜ ਨਹੀਂ ਹੁੰਦੀ ਸਾਨੂੰ ਅਸੀਂ ਉਹਨਾਂ ਤੋਂ ਸਿੱਧਾ ਰਿਸਪੌਂਸ ਕਰਵਾ ਸਕਦੇ ਹਾਂ ਠੀਕ ਹੈ ਓਕੇ ਹਾਂਜੀ ਇਹਨੂੰ ਆਪਾਂ ਰੇਜ਼ ਕਰ ਦਈਏ ਚੱਲੀਏ ਅੱਗੇ ਯੈਸ ਸਰ ਇੱਕ ਵਾਰੀ ਦੱਸ ਦਿਓ ਦੁਬਾਰਾ ਇਹਨੂੰ ਦੇਖੋ ਸਰ ਇਹਨੂੰ ਰੇਜ਼ ਹਾਂਜੀ ਸਰ ਮੈਂ ਨਾ ਮੇਰਾ ਹੁਣ ਜੁਆਇਨ ਹੋਇਆ ਹੈ ਇੱਕ ਵਾਰੀ ਥੋੜਾ ਜਿਹਾ ਹੈਡਿੰਗ ਦੱਸ ਦਿਓ ਦੁਬਾਰਾ ਉੱਪਰੋਂ ਦੇਖੋ ਜਿਹੜੀ ਜਿਹੜੀ ਚੀਜ਼ ਦੱਸੀ ਹੋਈ ਹੈ ਇਹ ਸੁਣੋ ਸਾਰੀ ਬੀ ਆਫ ਸਕਿਨਰ ਓਪਰੈਂਟ ਕੰਡੀਸ਼ਨਿੰਗ ਇਹਦੇ ਸਿਧਾਂਤ ਦਾ ਨਾਮ ਆ ਜੀ ਇਹਦਾ ਜਿਹੜਾ ਸਿਧਾਂਤ ਆ ਮੇਨ ਲਰਨਿੰਗ ਦੇ ਵਿੱਚ ਆਉਂਦਾ ਜੀ ਸਿੱਖਣ ਦੇ ਵਿੱਚ ਠੀਕ ਹੈ ਫਿਰ ਜੇ ਪੁੱਛਿਆ ਜਾਵੇ ਵੀ ਬਿਹੇਵ ਹੇਠ ਲਿਖਿਆਂ ਦੇ ਵਿੱਚੋਂ ਵਿਵਹਾਰਵਾਦੀਆਂ ਦੀ ਜਾਂ ਬਿਹੇਵੀਅਰਿਸਟ ਦੀ ਪਹਿਚਾਣ ਕਰੋ ਤਾਂ ਸਕਿਨਰ ਆ ਜਿਹੜਾ ਇਹ ਇੱਕ ਬਿਹੇਵੀਅਰਿਸਟ ਸੀਗਾ ਜੀ ਠੀਕ ਹੈ ਇਹਨੂੰ ਅਸੀਂ ਵਿਵਹਾਰਵਾਦੀ ਬੋਲਾਂਗੇ ਇਹਦਾ ਨਾਮ ਸੀਗਾ ਜੀ ਕਿਰਿਆ ਪ੍ਰਸਤੁਤ ਅਨੁਬੰਧਨ ਦਾ ਸਿਧਾਂਤ ਪੰਜਾਬੀ ਦੇ ਵਿੱਚ ਨਾਮ ਆ ਇਹਦਾ ਠੀਕ ਹੈ ਫਿਰ ਉਸ ਤੋਂ ਬਾਅਦ ਐਕਟਿਵ ਕੰਡੀਸ਼ਨਿੰਗ ਇੰਸਟਰਕਸ਼ਨ ਕੰਡੀਸ਼ਨਿੰਗ ਤੇ ਰਿਵਾਰਡ ਕੰਡੀਸ਼ਨਿੰਗ ਇਹਦੇ ਨਾਮ ਆ ਠੀਕ ਹੈ ਇਹਦੇ ਦੁਆਰਾ ਜਿਹੜਾ ਐਕਸਪੈਰੀਮੈਂਟ ਕੀਤਾ ਗਿਆ ਸੀਗਾ ਉਹ ਕੀਤਾ ਗਿਆ ਜੀ ਚੂਹੇ ਤੇ ਕਬੂਤਰ ਦੇ ਉੱਪਰ ਜਿਹਨੂੰ ਰੈਟ ਤੇ ਪਿਜਨ ਅਸੀਂ ਬੋਲਦੇ ਹਾਂ ਠੀਕ ਹੈ ਦੈਨ ਆਰ ਟਾਈਪ ਆਫ ਥਿਊਰੀ ਇਹਦਾ ਨਾਮ ਹੈ ਇੱਕ ਰੀਇਨਫੋਰਸਮੈਂਟ ਦੇ ਨਾਲ ਕਿਹੜਾ ਮਨੋਵਿਗਿਆਨੀ ਜੁੜਿਆ ਹੋਇਆ ਤਾਂ ਇਹੀ ਜੁੜਿਆ ਹੋਇਆ ਇਹਦਾ ਨਾਮ ਹੈਗਾ ਬੀ ਐਫ ਸਕਿਨਰ ਗੁਰੂ ਹਸ ਫਰੈਡਰਿਕ ਸਕਿਨਰ ਓਕੇ ਸਕਿਨਰ ਦੁਆਰਾ ਇੱਕ ਚੀਜ਼ ਇਹ ਕਹੀ ਗਈ ਸੀ ਕਿ ਸਕਿਨਰ ਨੇ ਸਟਿਮੂਲੇਸ਼ਨ ਦੀ ਗੱਲ ਨਹੀਂ ਕੀਤੀ ਜੀ ਇਹਦੇ ਦੁਆਰਾ ਰਿਸਪੌਂਸ ਦੀ ਗੱਲ ਕੀਤੀ ਗਈ ਹੈ ਠੀਕ ਹੈ ਤੇ ਇਹ ਸਕਿਨਰ ਨੇ ਜਿਹੜਾ ਆਪਾਂ ਸਿਧਾਂਤ ਪੜ੍ਹਿਆ ਸੀ ਥੋਰਨਡਾਈਕ ਦਾ ਐਸ ਆਰ ਦਾ ਉਸ ਦੇ ਸਿਧਾਂਤ ਨੂੰ ਬਦਲਤਾ ਸੀ ਇਹਨੇ ਓਕੇ ਇਹਨੇ ਉਸਦੇ ਸਿਧਾਂਤ ਨੂੰ ਬਦਲਤਾ ਸੀ ਥੋਰਨਡਾਈਕ ਦੇ ਐਸ ਆਰ ਦੇ ਸਿਧਾਂਤ ਨੂੰ ਇਹਨੇ ਆਰ ਐਸ ਦੇ ਵਿੱਚ ਬਦਲਤਾ ਸੀਗਾ ਬਟ ਇਹਨੇ ਗੱਲ ਸਿਰਫ ਆਰ ਦੀ ਕੀਤੀ ਹੈ ਐਸ ਦੀ ਨਹੀਂ ਕੀਤੀ ਠੀਕ ਹੈ ਤਾਂ ਇਹਨੇ ਸਿਰਫ ਰਿਸਪੌਂਸ ਦੀ ਗੱਲ ਕੀਤੀ ਹੈ ਵੀ ਡਾਇਰੈਕਟ ਰਿਸਪੌਂਸ ਕਰਵਾਇਆ ਜਾਵੇ ਜਦੋਂ ਤੁਸੀਂ ਕਿਸੇ ਤੋਂ ਰਿਸਪੌਂਸ ਕਰਵਾਉਂਦੇ ਹੋ ਕਿਰਿਆ ਕਰਵਾਉਂਦੇ ਹੋ ਠੀਕ ਹੈ ਉਸ ਕਿਰਿਆ ਦੇ ਵਿੱਚ ਇੱਕ ਰਿਜ਼ਲਟ ਹੋਣਾ ਚਾਹੀਦਾ ਜਿਹੜਾ ਪੋਜ਼ਿਟਿਵ ਹੋਵੇ ਤੇ ਉਹੀ ਪੋਜ਼ਿਟਿਵ ਰਿਜ਼ਲਟ ਹੈ ਜਿਹੜਾ ਤੁਹਾਨੂੰ ਅੱਗੇ ਕੀ ਦਿੰਦਾ ਜੀ ਰੀਇਨਫੋਰਸਮੈਂਟ ਦਿੰਦਾ ਇਸ ਚੀਜ਼ ਨੂੰ ਮੈਂ ਦੁਬਾਰਾ ਹੁਣ ਰੇਜ਼ ਕਰਕੇ ਤੁਹਾਨੂੰ ਦੱਸਦਾ ਜੀ ਠੀਕ ਹੈ ਕਰ ਦਈਏ ਰੇਜ਼ ਬਈ ਹਾਂਜੀ ਥੈਂਕ ਯੂ ਸਰ ਓਕੇ ਦੇਖੋ ਧਿਆਨ ਦਿਓ ਥੋੜਾ ਜਿਹਾ ਥੋੜਾ ਕੀ ਵੈਸਾ ਸਾਰੇ ਦਿਓ ਤੁਹਾਡੇ ਦੁਆਰਾ ਵੀ ਮੰਨ ਲਓ ਕੋਈ ਟਾਸਕ ਕੀਤਾ ਜਾਂਦਾ ਜੀ ਤੁਸੀਂ ਕੋਈ ਕੰਮ ਕਰਦੇ ਹੋ ਠੀਕ ਹੈ ਉਸ ਕੰਮ ਨੂੰ ਤੁਸੀਂ 2 ਘੰਟੇ ਲਈ ਕੀਤਾ ਜਾਂ 3 ਘੰਟੇ ਲਈ ਕੀਤਾ ਆਫਟਰ ਦੈਟ ਲਾਸਟ ਟਾਈਮ ਉਸ ਕੰਮ ਦਾ ਜਿਹੜਾ ਰਿਜ਼ਲਟ ਆ ਤੁਹਾਡਾ ਉਹ ਪੋਜ਼ਿਟਿਵ ਆਉਣਾ ਚਾਹੀਦਾ ਜੀ ਮੰਨ ਲਓ ਜਿਹਨੂੰ ਅਸੀਂ ਸਕਾਰਾਤਮਕ ਕਹਿ ਦਿੰਦੇ ਹਾਂ ਠੀਕ ਹੈ ਤੁਹਾਡੇ ਰਿਜ਼ਲਟ ਦਾ ਜਿਹੜਾ ਨਤੀਜਾ ਸੋਰੀ ਵਰਕ ਦਾ ਨਤੀਜਾ ਜਾਂ ਰਿਜ਼ਲਟ ਆ ਕੀ ਆਏਗਾ ਜੀ ਪੋਜ਼ਿਟਿਵ ਆਏਗਾ ਜਦੋਂ ਉਹ ਚੀਜ਼ ਪੋਜ਼ਿਟਿਵ ਹੋਵੇਗੀ ਤਾਂ ਤੁਹਾਡਾ ਮਨ ਇਹ ਕਰੇਗਾ ਕਿ ਉਸ ਟਾਸਕ ਨੂੰ ਕੀ ਕੀਤਾ ਜਾਵੇ ਰਿਪੀਟ ਕੀਤਾ ਜਾਵੇ ਠੀਕ ਹੈ ਜਦੋਂ ਫਿਰ ਰਿਪੀਟ ਕੀਤਾ ਤੁਸੀਂ ਤੁਹਾਨੂੰ ਫਿਰ ਆਹ ਚੀਜ਼ ਮਿਲਦੀ ਹੈ ਤਾਂ ਤੁਸੀਂ ਉਸ ਚੀਜ਼ ਨੂੰ ਫਿਰ ਰਿਪੀਟ ਕਰੋਗੇ ਤਾਂ ਇਹ ਸਿਧਾਂਤ ਇਸ ਚੀਜ਼ ਉੱਪਰ ਕੰਮ ਕਰਦਾ ਹੈ ਕਿ ਇੱਕ ਪਰਸਨ ਦੁਆਰਾ ਕੀਤੀ ਗਈ ਕਿਰਿਆ ਦੇ ਵਿੱਚ ਠੀਕ ਹੈ ਐਨੀ ਟਾਸਕ ਕੋਈ ਵੀ ਕੰਮ ਆ ਤੁਸੀਂ ਕਰਦੇ ਹੋ ਉਹਨੂੰ ਰਿਪੀਟ ਕਰਨ ਤੋਂ ਬਾਅਦ ਜਾਂ ਸਟਾਰਟਿੰਗ ਦੇ ਵਿੱਚ ਕੀਤਾ ਤਾਂ ਜਿਹੜੀ ਚੀਜ਼ ਤੁਹਾਨੂੰ ਮਿਲੇਗੀ ਉਹ ਪੁਨਰਬਲਨ ਮਿਲਣਾ ਜੀ ਉਹ ਪੁਨਰਬਲਨ ਰੀਇਨਫੋਰਸਮੈਂਟ ਕੀ ਹੋਵੇਗਾ ਕਿ ਤੁਹਾਡੇ ਦੁਆਰਾ ਕੀਤੇ ਗਏ ਕੰਮ ਨੂੰ ਤੁਸੀਂ ਰਿਪੀਟ ਕੀਤਾ ਤੁਹਾਡਾ ਰਿਜ਼ਲਟ ਹਰ ਵਾਰੀ ਪੋਜ਼ਿਟਿਵ ਆ ਰਿਹਾ ਤੁਸੀਂ ਇਹਨੂੰ ਫਿਰ ਰਿਪੀਟ ਕਰੋਗੇ ਰਿਜ਼ਲਟ ਫਿਰ ਪੋਜ਼ਿਟਿਵ ਆ ਰਿਹਾ ਤਾਂ ਤੁਹਾਨੂੰ ਕੀ ਮਿਲਦਾ ਰਹੇਗਾ ਜੀ ਤੁਹਾਨੂੰ ਰੀਇਨਫੋਰਸਮੈਂਟ ਮਿਲਦੀ ਰਹੇਗੀ ਜਿਹਦੇ ਨਾਲ ਤੁਸੀਂ ਆਪਣੇ ਕੰਮ ਨੂੰ ਕੰਟੀਨਿਊ ਰੱਖੋਗੇ ਇਹ ਸਿਧਾਂਤ ਇਸ ਚੀਜ਼ ਦੇ ਉੱਪਰ ਕੰਮ ਕਰਦਾ ਠੀਕ ਹੈ ਸਕੂਲ ਦੇ ਵਿੱਚ ਬੱਚਿਆਂ ਨੂੰ ਕਰਵਾਇਆ ਗਿਆ ਕੰਮ
ठीक है, एक बच्चे की परफॉर्मेंस ऐदा नहीं है कि बहुत वधिया उन्हें रिजल्ट दिखाया, तो उस परफॉर्मेंस तो बाद उदा मन उनु की मिलेगा जी, रीइनफोर्समेंट मिलेगी, ते ओ उसे वर्क नू रिपीट रखेगा, दोबारा करने की कोशिश करेगा वारी वारी। ठीक है, ये सारी थ्योरी इस चीज उपर चलती है, ते इहदे विच उहने रैट ते पिजन दे उपर जिहड़ा भी एक्सपेरिमेंट किया सी, ठीक है, उन्होंने उन्होंने आ चीज रिपीट करवाई सी। ओके, अगे सुनो, एक लाइन लिखी हुई है थोड़ी थ्यूरी दे विच कि स्किनर द्वारा कोई व्यक्ति कम करता है उदा काम है जेड़ा पॉजिटिव हुंदा है ते उस काम नू दोहराऊगा, ठीक है, ते उस काम नू दोबारा करूगा जी, लाइन लिखी हुई है थोड़े, ते एक दो चीजा होर भी लिखिया होणगीआं थोड़े नोट्स दे विच, जिवें मैं नाम दसते आ तुहानू, ठीक है, नैशनल अवार्ड ऑफ साइंस है जेड़ा वो इहनू मिलिया होया स्किनर नू। ओके, रैट ते पिजन इन्हां दे उपर एक्सपेरिमेंट कीता सी, ए परसन दा नाम स्किनर है ते इहदे द्वारा जिहड़ा बॉक्स वरत्या गया सी उहनूं स्किनर बॉक्स दा नाम ही दित्ता जांदा जी, इहनूं स्किनर बॉक्स ही कहा जांदा, इहदे नाम तों क्लीयर है जी सानूं। ओके जी, ते तुसीं देखो ये थ्योरी तुहानूं सारी पता जी, रैट नूं ते पिजन नूं इहने पिंजरे विच बंद कीता सी, ते उस तो बाद एक चीज इस तरह की लगाई सी जिहदे विच इहदे द्वारा एक फूड रखा गया सी, ठीक है, ये स्टोरी बाली लंबी करने की आपां लोड़ नहीं, कि वो जिहड़ी चीज इत्थे टच करदा सी तां हर वारी उहनां नूं खाण दे लई फूड मिलदा सी, ते जिन्ने वारी भी इहनां द्वारा उस चीज़ नूं टच कीता गया हर टाइम इहनां नूं की मिलदा रहा जी, फूड ही मिलदा रहा, ते जिन्ना इहनां नूं फूड मिलदा रहा इहनां नूं पॉजिटिविटी मिलदी रही है हर वारी, ते उस पॉजिटिविटी ने इहनां नूं रीइनफोर्समेंट दिता है क्योंकि वह इस काम को दोबारा करते रहे हैं। ठीक है, तो फिर एक लाइन होर ऐड की हुई है कि जिहड़ा व्यवहार है जी बंदे का उहदी जिहड़ी रैपीटेशन है मतलब उस चीज की दोहराई किवें हुंदी है, तुसी उस चीज़ को दोबारा किवें कंटिन्यू करते हो जदों तुहाडा रिजल्ट हर वारी की रहिंदा जी पॉजिटिव रहिंदा है। तो सिंपल लाइन ये याद रख लियो कि स्किनर द्वारा यह कहा गया कि जेडे काम नूं असीं करदे आ ओह काम जदों हर वारी सकारात्मक नतीजे दिंदा सानूं जां पॉजिटिव रिजल्ट दिंदा तां असीं उहनूं रिपीट रखदे आ जी, ठीक है, उसे रैपीटेशन नूं रीइनफोर्समेंट दा नाम दित्ता सीगा जी, उस चीज़ नूं रीइनफोर्समेंट कहा जांदा। हाँ जी, इत्थों तक क्लीयर हो चुक्या? यस सर। हाँ जी, मतलब कह लो अपने दे लगा लो, ठीक है, घर दे विच इक डिश तैयार करो, ठीक है जी, फिर घरदियां नूं खाओ, जे तां डिश वधिया बनी है तां उहनां ने तुहानूं मान लो रीइनफोर्समेंट देणगे उह तुहानूं, जे नहीं वधिया बनी फिर दुबारा ना खवाओ उहनां नूं, लग गया पता वी जिहड़ा काम तुसीं कीता है जे उह हर वारी तुहानूं पॉजिटिविटी दे रहे ना तां तुसीं इस चीज़ च आओगे जी, तुहानूं पुनरबलन किवें मिलदा है, पुनर्बलन एक प्रेरणा राही मिलता है जी, प्रेरणा कौन दिंदा जी, जिहदे सामने तुसीं अपना रिजल्ट शो करदे हो, ओह गल समझ लग रही है कि नहीं? यस सर। असीं मेन पुनर्बलन ते लैके आउणी है चीज़, वी पुनर्बलन कित्थे आउंदा पिया, जे हजे भी नहीं पता लगदा तां हुणे दस दिंदा, इक तरीका होर है, किन्ने दिन हो गए आपां नूं क्लास लाउंदे नूं? बोलो कोई, 5-6 दिन हो गए सर, 7 दिन हो गए, 7 दिन हो गए, तुसीं 7 दे 7 दिन क्लास ली है कि विचों स्किप भी कीती है? सर एक दिन कीती सी, 7 दिन ही लाई है सर, 7 दिन लाई है सर, नहीं स्किप कीती है? नो सर। चलो मान लो एक दिन स्किप भी हो गई, नहीं की थी, किसी ने स्किप नहीं की थी? नहीं, मैं की थी एक दिन। हाँ जी, लग जाएगा। देखो की सीगा, बीएफ स्किनर इन्हें ऑपरेट कंडीशनिंग का सिद्धांत दिता सी, ए पर्सन व्यवहारवादी सीगा जी, इहदे द्वारा रैट ते पिजन दे उपर एक्सपेरिमेंट किया गया, उहदे विच लिखा होगा, डेट्स लिखी हुई, डेट्स इन्नी ज्यादा इंपॉर्टेंट नहीं हैगी तुहाडे लई, ठीक है, एक्टिव कंडीशनिंग हो गया, रिवार्ड कंडीशनिंग हो गया,
इंस्ट्रक्शनल कंडीशनिंग ये नाम है जी सारे इस थ्योरी के जिड़े आप पहला मैं तुम्हें लिख के दस चुके हैं ठीक है। दैन इन्हें एक चीज यह कही थी कि जिहड़ा थॉरनडाइक ने सिद्धांत दिता सीगा जी जां कह लो भी थॉरनडाइक दे सिद्धांत दा नाम सीगा एस आर, एस आर नू चेंज करता सी आर एस दे विच। वो किहदे द्वारा किया गया जी? वो किया जी स्किनर ने। किने किया जी? स्किनर ने। स्किनर ने की किया जी एस खत्म करती जस्ट उन्हें आर की गल की रिस्पोंस। तुसीं देखो भी जिहड़ा उन्हें रैट दे पिजन रखिया सी अंदर ते रैड द्वारा जा पिजन द्वारा जिथे चीज नू टच किया जाता सी उथों उन्होंने लिए फूड आता सी। जिन्ने बारी टच करते हर बारी फूड आता सी। जो टच कर रहे हैं इट मीनस वो रिस्पोंस ही कर रहे हैं। रिस्पोंस मीनस वो किरिया कर रहे हैं जी। ते अपनी किरिया नू उन्होंने की रखिया जी? कंटिन्यू रखिया। कंटिन्यू रखिया इसे करके उन्होंने रीइनफोर्समेंट आ जिहड़ा मिलता गया। ओके ये सारे क्वेश्चन है। तो लर्निंग का सिद्धांत है जी। लर्निंग है जिहड़ा वह व्यवहारवाद दे नाल संबंधित है। ओके होर दसो जी। यस सर। असैसमेंट मुलांकन नैक्सट टॉपिक अपना। इन्हें विच जो एक दो पोर्शन है जिहड़े वह तुहाडे नाल डिस्कस करदा। देखो असैसमेंट की हुंदा? मुलांकन हुंदा जां एवैल्यूएशन बोलिया जाता कई बारी। जो भी क्वेश्चन बनते हैं एक पैटर्न के अकॉर्डिंग। एक सीसीई के अंदर क्वेश्चन आया था पिछली बार। सीसीई कई बार इन फुल फॉर्म पूछी जाती होंगी है ठीक है। ये फुल फॉर्म हैगी कॉन्टीन्यूस कंप्रीहेंसिव इवैल्यूएशन ठीक है जी। लगातार निरंतर मुलांकन कहा जाता जी पंजाबी दे विच नू, या निरंतर लगातार मुलांकन भी कह देंदे हैं। निरंतर लगातार मुलांकन हुण साडे द्वारा बच्चों का कई तरीके दा मुलांकन किया जाता है ठीक है। जिहदे विच असीं बच्चों नू जो वर्क दिता हुंदा है उहदे बेस ते साडे द्वारा बच्चे ने टेस्ट लाए जाते हैं ठीक है। वो टेस्ट की हो सकते हैं? वो टेस्ट वीकली भी हो सकते हैं, मंथली भी हो सकते हैं ठीक है, क्वार्टरली भी हो सकते हैं, हाफ ईयरली भी हो सकते हैं। फिर उस तो बाद जो लास्ट पोर्शन बचता जी वह होंगे एनुअली। तो यह सारी चीज़ के बच्चे ने कितने कितने अपनी परफॉर्मेंस किदा की दिखाई है वो सारी चीज़ को असं असैसमेंट का नाम दें ठीक है। एक बच्चे की पूरी कारगुजारी ठीक है, जिसे बच्चे ने अपना पूरा मतलब टास्क है जो कंप्लीट किया थ्रू आउट द ईयर। जिहड़ा थ्रू आउट द ईयर हुंदा उहनूं असीं की नाम दिंदे आ ठीक है। जिहड़ा वीकली हुंदा जां हाफ ईयरली हुंदा जां क्वार्टरली हुंदा उहनां नूं असीं किहड़े नाम नाल मतलब जानदे आ। ओके तां सीसीई दी फुल फॉर्म की है जी? कंटीन्यूअस कंप्रीहेंसिव इवैल्यूएशन, निरंतर लगातार मुलांकन कहा जांदा है। पहलां आपां सीसीई बारे देख लैंदे वी सीसीई हुंदा की है। जिहड़ा सीसीई है इहदा जिहड़ा पोर्शन है वो दो चीजें दे विच डिवाइड होंदा जी। एक एफ ए दे विच डिवाइड होंदा जी, एक एस ए दे विच डिवाइड होंदा। ओके जिहड़ा एफ ए है एफ ए नूं बोलिया जांदा जी फॉर्मेटिव असैसमेंट। फॉर्मेटिव असैसमेंट दैन एस ए नूं बोलिया जांदा जी सुमेटिव असैसमेंट। ਤੁਹਾਨੂੰ ਆਹ ਚੀਜ਼ ਪਤਾ ਹੋਣੀ ਚਾਹੀਦੀ ਹੈ। ਪੰਜਾਬੀ ਜਿਹਦੇ ਨਾਮ ਰਚਨਾਤਮਕ ਤੇ ਸੰਕਲਨਾਤਮਕ ਆਈ ਥਿੰਕ ਆਹ ਨਾਮ ਹੁੰਦੇ ਆ। ਵੈਸੇ ਫਾਰਮੇਟਿਵ ਤੇ ਸੁਮੇਟਿਵ ਤੁਸੀਂ ਯਾਦ ਰੱਖਣਾ ਠੀਕ ਹੈ। ਇਹ ਸੀਸੀ ਦੇ ਅੰਦਰ ਆਉਂਦੇ ਆ ਜੀ। ਪਿਛਲੀ ਵਾਰੀ ਕੁਐਸਚਨ ਪਿਆ ਸੀ ਇੱਕ ਵਾਰੀ ਕਿ ਸੀਸੀ ਦੇ ਵਿੱਚ ਐਫ ਏ ਕੀ ਹੁੰਦਾ ਤੇ ਐਸ ਏ ਕੀ ਹੁੰਦਾ। ਤਾਂ ਉਹ ਜਿਹੜੀਆਂ ਤੁਹਾਡੀਆਂ ਆਪਸ਼ਨਸ ਹੁੰਦੀਆਂ, ਜੇ ਤੁਹਾਨੂੰ ਐਫ ਏ ਪੁੱਛਿਆ ਜਾਂਦਾ ਹੈ ਪਲੱਸ ਐਸ ਏ ਪੁੱਛਿਆ ਜਾਂਦਾ ਹੈ ਕਿੰਨੇ ਪਰਸੈਂਟ ਹੁੰਦਾ? एफ ए जो 40% हों जी, एस ए जो 60% हों, टोटल 100% बन जाता है ठीक है। तो जो कोई स्कूल सीबीएसई पैटर्न चलती चीज सीसी एफ ए जी साढ़े को यूनिट्स बनती हैं वो फर्स्ट जो क्वार्टरली हों। मान लो आप कह लिए कि पहले तीन महीने से 10% लै जाता, फिर नैक्सट के उपर 10% है, फिर नैक्सट के उपर 10% है, फिर नैक्सट के उपर 10% है जी ठीक है। ये चीज़ है जी, आ चीज है ये दो पोर्शन के डिवाइड होंगी है जी 30% 30% इसका अगे है जी क्लासीफिकेशन। पर आपको पूछा गई सी, उन्होंने क्वेश्चन आ पूछ लिया पेपर के,
ठीक है उन्होंने पूछा सी सीसीई दे विच एफए दा ते एसए दा मुल किन्ना हुंदा व्हाट इज द वैल्यू ऑफ एफए एंड एसए ता फॉर्मेटिव असेसमेंट ते सुमेटिव असेसमेंट ए जेड़ा 10 10 10 ते 10% चलदा पिया ए जेड़ी चीज आ देखो पूरे साल दे विच 12 मंथ है ओदे क्वार्टरली असी करिए ता 3 महीने आ 3 महीने आ 3 महीने ते आ 3 महीने पहले 3 महीने दी वेटेज कढ़ी जांदी बच्चे दी भी 3 महीने च टीचर ने असाइनमेंट लईया वर्क करवाया क्लास वर्क हो गया क्लास टेस्ट हो गए ग्रुप डिस्कशन हो गई सारी चीजें ठीक है ओ जदों ए पूरा साल चलदी है इत्थे पहले 3 महीने दी इत्थे बाद वाले 3 महीने फिर नेक्स्ट 3 मंथ फिर उस तों अगले 3 महीने ठीक है जिहड़ी आ चीज हुंदी है जी ए पहले 6 महीने दी वेटेज हुंदी है जी बच्चे दी ए पूरे 6 महीने दी वेटेज हुंदी है जिहड़ी उस दे विच कढ़िया जांदा ओके देन जिहड़ी लास्ट वाले 6 मंथ हुंदी है जी ए ओदी वेटेज हुंदी है पर तुसीं आ चीज याद रखो ही तुहाडे लई आ इंपोर्टेंट है क्योंकि इहदे उपर क्वेश्चन बन चुके आ ठीक है अकॉर्डिंग टू सीसीई बनदा है इनू बोलदे आ इनू ड्यूरिंग सेशन भी कहंदे आ हां जी एफए नू ड्यूरिंग सेशन भी कहंदे आ हां जी ड्यूरिंग सेशन क्यों हुंदा जी देखो पहले 3 महीने दा वर्क ते बाद वाले 3 महीने दा वर्क टोटल हो गए 20% इथे 3 मंथ इथे 3 मंथ टोटल हो गए 6 मंथ इथे 6 मंथ दी वेटेज आ इथे 6 मंथ दी वेटेज आ ओदे अकॉर्डिंग बच्चे दी परफॉर्मेंस दित्ती जांदी है हां जी ठीक है जदों आ चारे चीजां पूरियां हो जांदियां फिर ओ तुसी देख्या होणा जेहड़े स्कूल दे विच करदे ओ एसए 1 लिखा हुंदा जी रिपोर्ट कार्ड दे उपर फिर एसए 2 लिखा हुंदा जी थोड़ी चंगा हां जी हां जी एट द एंड हां जेहड़ी एसए 1 हुंदी आ ओ पहले 6 महीनां दी हुंदी आ जी जेहड़ी एसए 2 हुंदी आ बाद वाले 6 महीनां दी हुंदी आ ਤੇ ਬੱਚੇ ਨੇ ਜਿਹੜੀ ਪਰਫਾਰਮੈਂਸ ਓਵਰਆਲ ਦਿਖਾਈ ਹੁੰਦੀ ਆ ਵੇਟੇਜ ਉਹ ਸਾਰੀ ਐਸੇ 2 ਦੇ ਵਿੱਚ ਆਉਂਦੀ ਹੈ ਹਾਂਜੀ ਸਰ ਠੀਕ ਹੈ ਜੀ ਹਾਂ ਆਪਣਾ ਕੁਐਸਚਨ ਆ ਸੀਗਾ ਜੀ ਠੀਕ ਹੈ ਹੁਣ ਫਾਰਮੇਟਿਵ ਦੇ ਵਿੱਚ ਕਿਹੜੇ ਕਿਹੜੇ ਟੂਲਸ ਹੁੰਦੇ ਆ ਵਿਚ ਆਫ ਦਾ ਫਾਲੋਇੰਗ ਟੂਲਸ ਆਰ ਯੂਜ਼ਡ ਇਨ ਫਾਰਮੇਟਿਵ ਅਸੈਸਮੈਂਟ ਅਸੀਂ ਫਾਰਮੇਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਟੂਲਸ ਵਰਤ ਸਕਦੇ ਹਾਂ ਤੇ ਸੁਮੇਟਿਵ ਦੇ ਵਿੱਚ ਕਿਸ ਤਰ੍ਹਾਂ ਦੇ ਟੂਲਸ ਹੁੰਦੇ ਆ ਇਹਨਾਂ ਬਾਰੇ ਅਸੀਂ ਡਿਸਕਸ਼ਨ ਕਰਨੀ ਆ ਕੁਐਸਚਨ ਇਸ ਤਰੀਕੇ ਨਾਲ ਵੀ ਬਣਦਾ ਹੈ ਤੁਹਾਨੂੰ ਇਹ ਦੇਖਦੇ ਲਿਖ ਕੇ ਦੱਸ ਸਕਦੇ ਹੋ ਕਿ ਗਰੁੱਪ ਡਿਸਕਸ਼ਨ ਹੋ ਗਿਆ ਕਲਾਸ ਵਰਕ ਹੋ ਗਿਆ ਨੋਟਬੁੱਕ ਚੈਕਿੰਗ ਹੋ ਗਿਆ ਇਹ ਕਿਸ ਤਰ੍ਹਾਂ ਦੇ ਮੁਲਾਂਕਣ ਦਾ ਹਿੱਸਾ ਹੁੰਦੇ ਆ ਤਾਂ ਤੁਸੀਂ ਇਹ ਦੱਸੋਗੇ ਉਹ ਫਾਰਮੇਟਿਵ ਹੁੰਦਾ ਕਿ ਸੁਮੇਟਿਵ ਹੁੰਦਾ ਹੁਣ ਜਿਹੜੇ ਫਾਰਮੇਟਿਵ ਹੈ ਤੇ ਇਹ ਸੁਮੇਟਿਵ ਹੈ ਇਹਦੇ ਅੱਗੇ ਕਿਸ ਚੀਜ਼ ਦੇ ਵਿੱਚ ਪੋਰਸ਼ਨ ਬਣਦੇ ਆਪਾਂ ਉਹਦੀ ਗੱਲ ਕਰਦੇ ਠੀਕ ਹੈ ਇੱਕ ਦੋ ਪੁਆਇੰਟ ਤੁਹਾਨੂੰ ਕਰਵਾ ਦਿੰਨਾ ਤੇ ਉਸ ਤੋਂ ਬਾਅਦ ਆਪਾਂ ਇਸ ਸੈਸ਼ਨ ਨੂੰ ਕੰਟੀਨਿਊ ਰੱਖਾਂਗੇ ਨੈਕਸਟ ਕਲਾਸ ਦੇ ਵਿੱਚ ਠੀਕ ਹੈ ਆਪਣੇ ਕੋਲੇ ਜੀ ਅਸੈਸਮੈਂਟ ਦਾ ਪੋਰਸ਼ਨ ਪੁੱਛਿਆ ਜਾਵੇ ਕਿ ਵਾਟ ਇਜ਼ ਦਾ ਟਾਈਪ ਆਫ ਅਸੈਸਮੈਂਟ ਅਸੈਸਮੈਂਟ ਦੇ ਵਿੱਚ 4 ਟਾਈਪਸ ਬਣ ਜਾਂਦੀਆਂ ਪਹਿਲੀ ਚੀਜ਼ ਬਣ ਜਾਂਦੀ ਹੈ ਜੀ ਅਸੈਸਮੈਂਟ ਆਫ ਲਰਨਿੰਗ ਠੀਕ ਹੈ ਜੀ ਸੈਕੰਡ ਬਣ ਜਾਂਦੀ ਹੈ ਜੀ ਅਸੈਸਮੈਂਟ ਫਾਰ ਲਰਨਿੰਗ ਇੱਥੇ ਮੈਨੂੰ ਕੈਪੀਟਲ ਲਿਖ ਦੇਣਾ ਤੁਹਾਨੂੰ ਕਲੀਅਰ ਹੋ ਜੇ ਇਹਨੂੰ ਆਫ ਜੀ ਇਹਨੂੰ ਫਾਰ ਲਰਨਿੰਗ ਦੈਨ ਉਸ ਤੋਂ ਬਾਅਦ ਹੁੰਦਾ ਜੀ ਅਸੈਸਮੈਂਟ ਇਨ ਲਰਨਿੰਗ ਸੋਰੀ ਇਹਨੂੰ ਕਰੋ ਐਸ ਲਰਨਿੰਗ ਉਸ ਤੋਂ ਬਾਅਦ ਜਿਹੜਾ ਫੋਰਥ ਹੁੰਦਾ ਜੀ ਉਹ ਹੁੰਦਾ ਜੀ ਅਸੈਸਮੈਂਟ ਇਨ ਲਰਨਿੰਗ ਆ ਚਾਰ ਪੋਰਸ਼ਨ ਦੇ ਵਿੱਚੋਂ ਕੁਐਸਚਨ ਪੁੱਛਿਆ ਜਾਂਦਾ ਜੀ ਆਪਾਂ ਤੁਹਾਨੂੰ ਇਹ ਪਤਾ ਹੋਵੇ ਵੀ ਇੱਕ ਆਫ ਹੁੰਦਾ ਇੱਕ ਫੋਰ ਹੁੰਦਾ ਇੱਕ ਐਸ ਹੁੰਦਾ ਤੇ ਇੱਕ ਇਨ ਹੁੰਦਾ ਨਾ ਨਾ ਐਟ ਆ ਨਾ ਔਨ ਆ ਨਾ ਵਿਦ ਆ ਇਦਾਂ ਦੇ ਕੁਝ ਨਹੀਂ ਬਸ ਆ ਚਾਰ ਚੀਜ਼ਾਂ ਪਈਆਂ ਜੀ ਤੁਹਾਡੇ ਕੋਲੇ ਇਹਨੂੰ ਸਟੋਰ ਕਰੋ ਆਪਣੇ ਮਾਈਂਡ ਦੇ ਵਿੱਚ ਠੀਕ ਹੈ ਇਸੇ ਨੂੰ ਕਹਿੰਦੇ ਅਸੈਸਮੈਂਟ ਆਫ ਲਰਨਿੰਗ ਅਸੈਸਮੈਂਟ ਫੋਰ ਲਰਨਿੰਗ ਅਸੈਸਮੈਂਟ ਐਸ ਲਰਨਿੰਗ ਅਸੈਸਮੈਂਟ ਇਨ ਲਰਨਿੰਗ ਇੰਨਾ ਕਲੀਅਰ ਹੈ ਜੀ ਯੈਸ ਸਰ ਓਕੇ ਸਾਰੇ ਬਾਕੀ ਨੂੰ ਕਲੀਅਰ ਹੈ ਪਲੀਜ਼ ਹੈਂਡ ਰੇਜ਼ ਕਰ ਦੋ ਹੈਂਡ ਰੇਜ਼ ਕਰਦੇ ਕਰੋ ਜਾਂ ਮੈਸੇਜ ਕਰਦੇ ਕਰੋ ਦਿਖ ਜਾਂਦਾ ਪਤਾ ਲੱਗ ਜਾਂਦਾ ਠੀਕ ਹੈ ਕਈ ਵਾਰੀ ਕਿਸੇ ਕੋਲੇ ਆਵਾਜ਼ ਥੋੜੀ ਜੀ ਲੇਟ ਪਹੁੰਚਦੀ ਹੈ ਉਹ ਵਿਚਾਰਾ ਰਹਿ ਜਾਂਦਾ ਉਹਨੂੰ ਆਪਾਂ ਚੱਕ ਦਿੰਦੇ ਹਾਂ ਸਰ ਇੱਕ ਵਾਰੀ ਸਭ ਰਿਪੀਟ ਕਰ ਦੋ ਸਾਰਾ ਰਿਪੀਟ ਕਰੀਏ ਐਡਾ ਵੱਡਾ ਰਿਪੀਟ ਕਰਾਇਆ ਕਰੋ ਦੇਖੋ ਇਧਰ ਆ ਚੀਜ਼ ਦੀ ਗੱਲ ਕਰਦੇ ਪਏ ਹੋ ਪੰਜ ਛੇ ਜਣਿਆਂ ਨੇ ਹੱਥ ਖੜੇ ਕਰਤੇ
चलो सारे सीक्वेंस ही लिखा जाएगा कि उल्ट पुल्ट भी लिख सकते हैं इनू दस देना जी उल्ट पुल्ट केड़ी चीज वैसे लिख भी सकते हो तुसी कुछ नहीं लिखना जी तुहानू तां पेपर जाऊगा मान लो क्वेश्चन आ गया तुसी एक चीज टिक करनी है वो किस तरह की असैसमेंट होंगी है तुहाडा क्वेश्चन यही है तुसी कुछ नहीं लिखना इहदे विच ऑफ ऑफ फॉर एज अ थिंग ना तुसी याद रखना बस ठीक है तुसी किसी नू लिख के नहीं दसना पेपर च लिखना नहीं वैसे जे लिखने वाला पेपर होवे फिर तो तुसी लास्ट वाली शीट तक ला दो है ना फिर तो तुसी आपदा मलंक नहीं बनाई हो सारे बैठे इत्थे फिर तो जेडे जेडे एक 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 अद्धे नंबर ते रहंदे ओ भी पास यस सर यस सर कहंदे देखो जी असैसमेंट ऑफ लर्निंग हुंदी है असैसमेंट फॉर लर्निंग हुंदी है असैसमेंट एज लर्निंग हुंदी है ते असैसमेंट इन लर्निंग आपां सारे नहीं डिस्कस करांगे मैं तुहानूं सिर्फ एक करवा दिंदा क्योंकि तुहानूं अगली क्लास देनी है अजे थोड़ा टाइम अपना लेट हो चुका है इहनूं आपां कल दे सैशन दे विच करवावांगे ठीक है जी ओशीन अरोड़ा हंसी आ रही है आपको के हंसी आ रही है चलो इहनूं रेज करदा जी मैं देखो जेड़ा ऑफ है जी मान लो जे आप पंजाबी दे विच देखिए ता इहदे पंजाबी की बन जूगी सिखण ਦਾ ਮੁਲਾਂਕਣ ਆਫ ਮੀਨਸ ਦਾ ਹੁੰਦਾ ਠੀਕ ਹੈ ਸਿੱਖਣ ਦਾ ਮੁਲਾਂਕਣ ਹੋ ਗਿਆ ਜੀ ਇਹ ਹੁਣ ਸਿੱਖਣ ਦਾ ਮੁਲਾਂਕਣ ਦਾ ਮੀਨਸ ਤੁਸੀਂ ਯਾਦ ਰੱਖਣਾ ਹੈ ਕਿ ਇਸ ਚੀਜ਼ ਦਾ ਸੰਬੰਧ ਆ ਕਿਸੇ ਚੀਜ਼ ਦੇ ਨਾਲ ਇਸ ਚੀਜ਼ ਦਾ ਸੰਬੰਧ ਕਿਹਦੇ ਨਾਲ ਆ ਕਿਤੇ ਵੀ ਤੁਹਾਨੂੰ ਇਹ ਕੁਐਸਚਨ ਪੁੱਛਦੇ ਆ ਕਿ ਅਸੈਸਮੈਂਟ ਆਫ ਲਰਨਿੰਗ ਇਜ਼ ਰਿਲੇਟਡ ਟੂ ਜਾਂ ਕਿਹਦੇ ਵਰਗੀ ਹੁੰਦੀ ਹੈ ਤਾਂ ਤੁਹਾਡਾ ਆਨਸਰ ਹੋਵੇਗਾ ਜੀ ਸੁਮੇਟਿਵ ਅਸੈਸਮੈਂਟ ਇਹ ਤੁਹਾਡਾ ਆਨਸਰ ਹੋਊਗਾ ਜੀ ਅਸੈਸਮੈਂਟ ਆਫ ਲਰਨਿੰਗ ਤੁਹਾਨੂੰ ਪੁੱਛਿਆ ਜਾਵੇ ਅਸੈਸਮੈਂਟ ਆਫ ਲਰਨਿੰਗ ਇਜ਼ ਦਾ ਪਾਰਟ ਆਫ ਵਿਚ ਟਾਈਪ ਆਫ ਅਸੈਸਮੈਂਟ ਦਾ ਤੁਹਾਡਾ ਆਨਸਰ ਹੋਏਗਾ ਸੁਮੇਟਿਵ ਹੁਣ ਇਹ ਸੁਮੇਟਿਵ ਦਾ ਕਿਉਂ ਹੁੰਦੀ ਹੈ ਜੀ ਸੁਣੋ ਸੁਮੇਟਿਵ ਦੇ ਵਿੱਚ ਕੀ ਹੁੰਦਾ ਜੀ ਇਹਦੇ ਵਿੱਚ ਅਸੀਂ ਹਾਫ ਈਅਰਲੀ ਵਰਕ ਕਰਦੇ ਹਾਂ ਜੀ ਛੇ ਮਹੀਨਿਆਂ ਦਾ ਵਰਕ ਹੁੰਦਾ ਜੀ ਫਿਰ ਇਹਦੇ ਵਿੱਚ ਐਨੂਅਲ ਵਰਕ ਹੁੰਦਾ ਜੀ ਜਾਂ ਅਸੀਂ ਐਨੂਅਲ ਕਹਿ ਸਕਦੇ ਹਾਂ ਜਾਂ ਅਸੀਂ ਉਹਨੂੰ ਫਾਈਨਲ ਐਗਜ਼ਾਮ ਕਹਿ ਸਕਦੇ ਹਾਂ ਠੀਕ ਹੈ ਜਾਂ ਅਸੀਂ ਸ਼ਬਦ ਯੂਜ਼ ਕਰ ਸਕਦੇ ਹਾਂ ਜੀ ਰਿਪੋਰਟ ਕਾਰਡ ਠੀਕ ਹੈ ਤੇ ਸੁਮੇਟਿਵ ਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਹਾਂ ਜੀ ਸਲਾਨਾ ਮੁਲਾਂਕਣ ਹੁਣ ਇਹ ਕੀ ਕੁਐਸਚਨ ਬਣ ਗਿਆ ਜੀ ਕੁਐਸਚਨ ਇਹ ਬਣ ਗਿਆ ਕਿ ਜਿਹੜੀ ਸਮੇਟਿਵ ਅਸੈਸਮੈਂਟ ਹੁੰਦੀ ਹੈ ਉਹਦਾ ਸੰਬੰਧ ਕਿਹਦੇ ਨਾਲ ਹੁੰਦਾ ਜੀ ਸਲਾਨਾ ਨਾਲ ਹੁੰਦਾ ਜੀ ਜਿਹੜੀ ਚੀਜ਼ ਸਲਾਨਾ ਹੁੰਦੀ ਹੈ ਹਰ ਸਾਲ ਵਾਪਰਦੀ ਹੈ ਤੁਸੀਂ ਇਹ ਦੇਖੋ ਜਿਹੜੀ ਹਾਫ ਈਅਰਲੀ ਹੈ ਇਹ ਵੀ ਹਾਫ ਈਅਰਲੀ 6 ਮੰਥ ਤੇ ਹੋ ਗਿਆ ਐਨੂਅਲ ਵੀ ਅਸੀਂ ਕਹਿ ਸਕਦੇ ਹਾਂ ਵੀ 6 ਫਾਈਨਲ ਟਰਮ ਹੋ ਗਈ ਜਾਂ ਫਾਈਨਲ ਐਗਜ਼ਾਮ ਲਿਖਿਆ ਜਾ ਸਕਦਾ ਜਾਂ ਫਾਈਨਲ ਟਰਮ ਵੀ ਲਿਖੀ ਸੀ ਉਹਨਾਂ ਨੇ ਮੰਨ ਲਓ ਤੇ ਜਿਹੜੀ ਇੱਕ ਚੀਜ਼ ਇੱਥੇ ਵਰਡ ਲਿਖਿਆ ਹੋਇਆ ਰਿਪੋਰਟ ਕਾਰਡ ਤੁਸੀਂ ਇਹ ਦੇਖੋ ਵੀ ਬੱਚੇ ਨੂੰ ਰਿਪੋਰਟ ਕਾਰਡ ਕਦੋਂ ਦਿੱਤੇ ਜਾਂਦੇ ਆ ਸਾਲ ਦੇ ਐਂਡ 'ਚ ਮਿਲਦੇ ਆ ਨਾ ਹਨਾ ਜੇ ਮੰਨ ਲਓ ਹਾਫ ਈਅਰਲੀ ਦਿੰਦੇ ਆ ਤਾਂ ਅਲੱਗ ਅਲੱਗ ਖੋ ਵੀ ਲੈਂਦੇ ਨਾਲ ਦੀ ਨਾਲ ਹਨਾ ਘਰੋਂ ਸਾਈਨ ਕਰਾ ਕੇ ਲਿਆਈ ਹਾਫ ਈਅਰਲੀ ਤੇ ਰਿਪੋਰਟ ਕਾਰਡ ਬੱਚੇ ਨੂੰ ਮਿਲਦੇ ਆ ਕਿਉਂਕਿ ਉੱਥੇ ਸਿਰਫ ਐਸੇ 1 ਦਿੱਤੀ ਹੁੰਦੀ ਹੈ ਬੱਚੇ ਦੀ ਐਸੇ 2 ਉਹਦੀ ਇੱਥੇ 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 ਤੇ ਇਹਨਾਂ ਚੀਜ਼ਾਂ ਨੇ ਪੂਰੀ ਕਰਨੀ ਹੈ ਇੱਕ ਬੱਚੇ ਨੂੰ ਇੱਕ ਟੀਚਰ ਵੱਲੋਂ ਇੱਕ ਅਧਿਆਪਕ ਵੱਲੋਂ ਰਿਪੋਰਟ ਕਾਰਡ ਦਿੱਤੇ ਗਏ ਆ ਉਹ ਰਿਪੋਰਟ ਕਾਰਡ ਦੇ ਵਿੱਚ ਉਹਦੀ ਕਿਸ ਤਰ੍ਹਾਂ ਦੇ ਮੁਲਾਂਕਣ ਦੀ ਗੱਲ ਹੋਊਗੀ ਤਾਂ ਤੁਹਾਡਾ ਆਨਸਰ ਹੋਏਗਾ ਸੁਮੇਟਿਵ ਅਸੈਸਮੈਂਟ ਜਾਂ ਤੁਹਾਡਾ ਆਨਸਰ ਹੋਏਗਾ ਅਸੈਸਮੈਂਟ ਆਫ ਲਰਨਿੰਗ ਕਿਉਂ ਜਿਹੜੀ ਚੀਜ਼ ਸਾਲ ਦੇ ਅੰਤ ਵਿੱਚ ਵਾਪਰਦੀ ਹੈ ਐਂਡ ਆਫ ਈਅਰ ਲਿਖਿਆ ਜਾਂਦਾ ਕਈ ਵਾਰੀ ਜੇ ਮੰਨ ਲਓ ਜਿਹੜੀ ਚੀਜ਼ ਸਾਲ ਦੇ ਐਂਡ ਵਿੱਚ ਹੋਵੇਗੀ ਉਹ ਕੀ ਚੀਜ਼ ਹੋਵੇਗੀ ਜੀ ਉਹ ਸੁਮੇਟਿਵ ਅਸੈਸਮੈਂਟ ਦਾ ਹਿੱਸਾ ਹੋਵੇਗੀ ਪੰਜਾਬੀ ਸਿੱਧਾ ਯਾਦ ਕਰ ਸਕਦੇ ਜੀ ਦੇਖੋ ਐਸੇ ਸੁਮੇਟਿਵ ਹੈ ਤੇ ਐਸੇ ਸਲਾਨਾ ਜੀ ਪੰਜਾਬੀ ਚ ਅਸੀਂ ਇਸ ਤਰੀਕੇ ਨਾਲ ਯਾਦ ਕਰ ਸਕਦੇ ਹਾਂ ਜੇ ਅਸੀਂ ਇਹਦੇ ਅਕੋਰਡਿੰਗ ਯਾਦ ਕਰਨਾ ਜੀ ਇਹਨੂੰ ਅਸੈਸਮੈਂਟ ਆਫ ਆਪਾਂ ਇਹ ਕਹਿ ਸਕਦੇ ਹਾਂ ਸਿੱਖਣ ਦਾ ਮੁਲਾਂਕਣ ਹੁਣ ਸਿੱਖਣ ਦੇ ਮੁਲਾਂਕਣ ਦਾ ਸੰਬੰਧ ਕਿਹਦੇ ਨਾਲ ਆ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਆ ਜੀ
ਉਹ ਸਮਝ ਲੱਗ ਰਹੀ ਹੈ ਕੁਛ ਤੁਹਾਨੂੰ ਆਪਸ਼ਨਸ ਕੀ ਵਰਡ ਮਿਲ ਸਕਦਾ ਇਹਦੇ ਨਾਲ ਦਾ ਕੁਐਸਚਨ ਤੁਹਾਨੂੰ ਮੰਨ ਲਓ ਉੱਥੇ ਫਾਈਨਲ ਟਰਮ ਲਿਖਿਆ ਆ ਗਿਆ ਐਂਡ ਆਫ ਈਅਰ ਲਿਖਿਆ ਆ ਗਿਆ ਰਿਪੋਰਟ ਕਾਰਡ ਲਿਖਿਆ ਆ ਗਿਆ ਐਨੂਅਲ ਐਗਜ਼ਾਮ ਲਿਖਿਆ ਹੋਇਆ ਉਹਨਾਂ ਨੇ ਫਾਈਨਲ ਐਗਜ਼ਾਮ ਲਿਖਿਆ ਹੋਇਆ ਹਾਫ ਈਅਰਲੀ ਜਾਂ ਲਿਖਿਆ ਹੋਇਆ ਤੁਹਾਡਾ ਆਨਸਰ ਸਬਮਿਟਿਵ ਅਸੈਸਮੈਂਟ ਹੋਵੇਗਾ ਜਾਂ ਤੁਹਾਡਾ ਆਨਸਰ ਆ ਹੋਵੇਗਾ ਜੀ ਕਿਉਂਕਿ ਇਹਨੂੰ ਹੀ ਆ ਗਿਆ ਜਾਂਦਾ ਜੀ ਹਾਂਜੀ ਹੁਣ ਮੈਨੂੰ ਡਾਊਟ ਦੱਸੋ ਜੀ ਇਸ ਪੁਆਇੰਟ ਤੱਕ ਕਿਸੇ ਨੂੰ ਡਾਊਟ ਹੈ ਨਹੀਂ ਸਰ ਨੋ ਸਰ ਨੋ ਸਰ ਬਾਕੀ ਪਲੀਜ਼ ਰਿਪਲਾਈ ਕਰੋ ਜਾਂ ਹੈਂਡ ਰੇਜ਼ ਕਰਕੇ ਮੈਨੂੰ ਦੱਸੋ ਜਲਦੀ ਤੁਹਾਨੂੰ ਮੈਂ ਜਿਹੜੀ ਚੀਜ਼ ਸਮਝਾ ਰਿਹਾ ਉਹ ਮੈਂ ਦੱਸ ਰਿਹਾ ਵੀ ਅਸੈਸਮੈਂਟ ਆਫ ਕੀ ਹੁੰਦੀ ਹੈ ਤੁਸੀਂ ਸਬਮਿਟਿਵ ਕਹੋਗੇ ਜੀ ਤੁਸੀਂ ਉਹਨੂੰ ਸਬਮਿਟਿਵ ਦਾ ਆਨਸਰ ਦਿਓਗੇ ਓਕੇ 55 ਦੇ ਵਿੱਚ ਦੋ ਜਣਿਆਂ ਦਾ ਹੱਥ ਆਇਆ ਜੀ ਮੇਰੇ ਕੋਲੇ ਤੇ ਮੈਨੂੰ ਲੱਗਦਾ ਇਹਨਾਂ ਦੋਵਾਂ ਦੇ ਪੱਲੇ ਪਿਆ ਸਰ ਅਸੀਂ ਤਾਂ ਪਹਿਲਾਂ ਹੀ ਬੋਲਤਾ ਸਾਡੇ ਪੱਲੇ ਪੈ ਗਿਆ ਅੱਛਾ ਜੀ ਹੁਣ 10 ਜਣੇ ਹੋ ਗਏ ਵੀ ਕਿ ਸੁਣ ਬਸ ਤੇਜ਼ ਹੋ ਜਾਂਦੇ ਥੋੜਾ ਜਿਹਾ ਸਰ ਇਹਦੇ ਵਿੱਚ ਇੱਕ ਵਾਰੀ ਹਾਂਜੀ 8 ਦਾ ਐਂਡ ਵੀ ਐਂਡ ਦਾ ਅੰਤ ਵੀ ਆਇਆ ਸੀਗਾ ਜਿਵੇਂ ਐਂਡ ਆਫ ਈਅਰ ਲਿਖਿਆ ਨਾ ਤੁਸੀਂ 12 ਹੋ ਗਈ ਚਲੋ ਜੀ ਜਿਹਨੂੰ ਪਤਾ ਲੱਗ ਗਿਆ ਉਹਨੂੰ ਪਤਾ ਲੱਗ ਹੀ ਗਿਆ ਜੀ ਰਿਪੀਟ ਕਰਨਾ ਫਾਰਮੈਟਿਵ ਦਾ ਵੀ ਦੱਸ ਦੋ ਜੀ ਥੋੜਾ ਜਿਹਾ ਨਹੀਂ ਫਿਰ ਤਾਂ ਪੂਰੇ ਦੱਸਾਂਗੇ ਫਾਰਮੈਟਿਵ ਦਾ ਵੀ ਸਰ ਪੀਟਰ ਬੋਲੋ ਜੀ ਸਰ ਇੱਥੇ ਈਅਰਲੀ ਆਉਣਾ ਈਅਰਲੀ ਦੱਸਣਾ ਤੁਸੀਂ ਜੀ ਫਿਰ ਹਾਫ ਈਅਰਲੀ ਹੈ ਮਤਲਬ ਉਹ ਈਅਰਲੀ ਵੀ ਆਊਗਾ ਕਿਉਂਕਿ ਮੈਂ ਇੱਥੇ ਹਾਫ ਈਅਰਲੀ ਕਿਉਂ ਲਿਖਿਆ ਜੀ ਕਿਉਂਕਿ ਉਹਦੇ ਵਿੱਚ ਐਸ ਏ 1 ਚੱਕੀ ਜਾਂਦੀ ਹੈ ਤੇ ਜਿਹੜੀ ਐਸ ਏ 1 ਹੁੰਦੀ ਹੈ ਨਾ ਉਹ ਇਹਦਾ ਪਾਰਟ ਹੁੰਦੀ ਹੈ ਜੀ ਸਬਮਿਟਿਵ ਦਾ ਸਮਝ ਗਏ ਹਾਂ ਮੈਂ ਹਾਫ ਈਅਰਲੀ ਲਿਖਿਆ ਵੈਸੇ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਫਾਈਨਲ ਹੈ ਈਅਰਲੀ ਹੈ ਫਾਈਨਲ ਐਗਜ਼ਾਮ ਹੈ ਐਂਡ ਆਫ ਈਅਰ ਹੈ ਐਂਡ ਆਫ ਟਰਮ ਹੈ ਐਨੂਅਲ ਐਗਜ਼ਾਮ ਹੈ ਇਹ ਤਾਂ ਪਤਾ ਹੀ ਲੱਗ ਗਿਆ ਵੀ ਸਾਰੀ ਚੀਜ਼ ਫਾਈਨਲ ਈਅਰ ਤੇ ਹੋਣੀ ਹੈ ਹਾਂਜੀ ਠੀਕ ਹੈ ਨਾ ਹਾਂ ਥੈਂਕ ਯੂ ਓਕੇ ਰਿਪੋਰਟ ਯੈਸ ਸਰ ਯੈਸ ਸਰ ਕਈਆਂ ਕੋਲੇ ਆਵਾਜ਼ ਹੁਣ ਪਹੁੰਚੀ ਵਿਚਾਰੇ ਹੁਣ ਹੱਥ ਖੜੇ ਕਰੀ ਜਾਂਦੇ ਉਹ ਯਾਰ ਹੁਣ ਨਾ ਕਰੋ ਹੁਣ ਤਾਂ ਹੱਥ ਥੱਲੇ ਕਰੀ ਜਾਂਦਾ ਮੈਂ ਸਾਰਿਆਂ ਦੇ ਅਸੈਸਮੈਂਟ ਆਫ ਲਰਨਿੰਗ ਓਕੇ ਹੁਣ ਜੇ ਤੁਸੀਂ ਅਸੈਸਮੈਂਟ ਫੋਰ ਦਾ ਤਾਂ ਉਹ ਵੀ ਸੁਣੋ ਥੋੜਾ ਜਿਹਾ ਫਿਰ ਜਿਹੜੇ ਬਾਕੀ ਦੋ ਪੋਰਸ਼ਨ ਰਹਿ ਜਾਣਗੇ ਆਪਾਂ ਕੱਲ ਦੀ ਕਲਾਸ ਦੇ ਵਿੱਚ ਕੱਲ ਕਲਾਸ ਹੋ ਸਕਦਾ ਹੋਵੇ ਲਾਵਾਂਗੇ ਨਹੀਂ ਤਾਂ ਵੈਸੇ ਪਰਸੋਂ ਲਾਵਾਂਗੇ ਆਪਾਂ ਕੱਲ ਨੂੰ ਜਿਹੜੀ ਕਲਾਸ ਲੱਗੂਗੀ ਤੁਸੀਂ ਉਹ ਲਾਉਣੀ ਓਕੇ ਅੱਜ ਦੇ ਸੈਸ਼ਨ 'ਚ ਤੁਹਾਨੂੰ ਮੈਂ ਇੱਕ ਕੁਐਸਚਨ ਹੋਰ ਦੱਸ ਦਿੰਦਾ ਜੀ ਇਹਦਾ ਅਸੈਸਮੈਂਟ ਫੋਰ ਲਰਨਿੰਗ ਇਹਨੂੰ ਪੰਜਾਬੀ 'ਚ ਕਹਿੰਦੇ ਆ ਸਿੱਖਣ ਦੇ ਲਈ ਮੁਲਾਂਕਣ ਸਰ ਇਹ ਡਿਊਰਿੰਗ ਕਹਾਂਗੇ ਸਾਰੇ ਹਾਂਜੀ ਦੇਖੋ ਇਹਦੇ 'ਚ ਇੱਕੋ ਚੀਜ਼ ਯਾਦ ਰੱਖ ਲਿਓ ਜੀ ਜਿਹੜੀ ਬਿਲਕੁਲ ਸਟਰੋਂਗ ਆਨਸਰ ਦੇਊਗੀ ਤੁਹਾਨੂੰ ਇਸ ਕੁਐਸਚਨ ਦਾ ਇਹ ਜਿਹੜੀ ਦੇਖੋ ਯਾਦ ਕਿਵੇਂ ਕਰਨੀ ਹੈ ਫੋਰ ਤਾਂ ਤੁਸੀਂ ਕਹਿ ਲਓ ਵੀ ਇਹ ਫਾਰਮੈਟਿਵ ਹੁੰਦੀ ਹੈ ਪਹਿਲਾ ਕੁਐਸਚਨ ਤਾਂ ਆ ਬਣ ਗਿਆ ਜੀ ਇਹਨੂੰ ਅਸੀਂ ਫਾਰਮੈਟਿਵ ਅਸੈਸਮੈਂਟ ਕਹਿੰਦੇ ਹਾਂ ਕਲੀਅਰ ਦੇਖੋ ਫੋਰ ਤੋਂ ਕੀ ਹੋ ਗਿਆ ਜੀ ਫਾਰਮੈਟਿਵ ਉਹ ਲੱਗ ਗਿਆ ਪਤਾ ਹੁਣ ਇਸ ਸਾਰੀ ਅਸੈਸਮੈਂਟ ਦਾ ਇੱਕੋ ਆਨਸਰ ਬਣਦਾ ਜੀ ਜਿਹੜੀ ਚੀਜ਼ ਰਿਲੇਟਡ ਟੂ ਕਲਾਸ ਹੋਵੇਗੀ ਨਾ ਜੀ ਉਹ ਤੁਹਾਡਾ ਇਹਦਾ ਆਨਸਰ ਆ ਜੀ ਜਿਹੜੀ ਰਿਲੇਟਡ ਟੂ ਯੂਅਰ ਕਲਾਸ ਕਿਵੇਂ ਕਲਾਸ ਦੇ ਨਾਲ ਕਲਾਸ ਦੇ ਵਿੱਚ ਨੋਟਬੁੱਕ ਚੈਕਿੰਗ ਇਹ ਹੁੰਦੀ ਹੈ ਓਕੇ ਦੈਨ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਇੱਕ ਕੀ ਕਹਿ ਸਕਦੇ ਹਾਂ ਕਲਾਸ ਟੈਸਟ ਹੁੰਦਾ ਜੀ ਇਹ ਵੀ ਕਲਾਸ ਦੇ ਨਾਲ ਰਿਲੇਟਡ ਹੈ ਠੀਕ ਹੈ ਫਿਰ ਅਸੀਂ ਇਹ ਲਿਖ ਸਕਦੇ ਹਾਂ ਕਿ ਵੀਕਲੀ ਟੈਸਟ ਹੁੰਦੇ ਆ ਇਹ ਵੀ ਕਲਾਸ ਨਾਲ ਰਿਲੇਟਡ ਹੈ ਜੀ ਠੀਕ ਹੈ ਫਿਰ ਅਸੀਂ ਕਹਿ ਸਕਦੇ ਹਾਂ ਕਿ ਮੰਥਲੀ ਟੈਸਟ ਹੈ ਜਿਹੜੇ ਇਹ ਵੀ ਕਲਾਸ ਨਾਲ ਰਿਲੇਟਡ ਹੈ ਜੀ ਫਿਰ ਅਸੀਂ ਕੀ ਲਿਖ ਸਕਦੇ ਹਾਂ ਜੀ ਅਸਾਈਨਮੈਂਟ ਇਹ ਟੀਚਰ ਦੁਆਰਾ ਬੱਚੇ ਨੂੰ ਦਿੱਤੀ ਜਾਂਦੀ ਅਸਾਈਨਮੈਂਟ ਇਹ ਵੀ ਕਲਾਸ ਨਾਲ ਰਿਲੇਟਡ ਹੈ ਜੀ ਜਿਹੜੀ ਚੀਜ਼ ਕੁਐਸਚਨ ਆਨਸਰ ਜਾਂ ਡਿਸਕਸ਼ਨ
ਜਿਹੜੀ ਚੀਜ਼ ਕਲਾਸ ਦੇ ਵਿੱਚ ਵਾਪਰ ਰਹੀ ਹੈ ਨਾ ਉਹ ਫਾਰਮੇਟਿਵ ਦਾ ਹਿੱਸਾ ਹੁੰਦੀ ਹੈ ਜੀ। ਤੁਹਾਨੂੰ ਇੱਕ ਕੁਐਸਚਨ ਦਾ ਆਨਸਰ ਜੇ ਦੇਣਾ ਵੀ ਪੈ ਗਿਆ ਤੁਸੀਂ ਉਸ ਕੁਐਸਚਨ ਨੂੰ ਪੰਜਾਬੀ ਜਾਂ ਇੰਗਲਿਸ਼ 'ਚ ਲੱਭਿਓ ਕਿ ਉੱਥੇ ਕਲਾਸ ਸ਼ਬਦ ਪਿਆ। ਜਿਹੜੀ ਚੀਜ਼ ਕਲਾਸ ਨਾਲ ਸੰਬੰਧਿਤ ਆ ਨਾ ਉਹ ਫਾਰਮੇਟਿਵ ਆ ਤੇ ਜਿਹੜੀ ਫਾਰਮੇਟਿਵ ਆ ਉਹ ਅਸੈਸਮੈਂਟ ਫੋਰ ਲਰਨਿੰਗ ਹੈ ਜੀ। ਹੁਣ ਅਸੀਂ ਇਸ ਤਰੀਕੇ ਨਾਲ ਯਾਦ ਰੱਖ ਸਕਦੇ ਓਕੇ, ਕਿਉਂਕਿ ਇੱਕ ਅਧਿਆਪਕ ਦੁਆਰਾ ਆਪਣੀ ਕਲਾਸ ਦੇ ਬੱਚਿਆਂ ਨੂੰ ਨਵੇਂ ਚੈਪਟਰ ਨਾਲ ਜੋੜਿਆ ਜਾਂਦਾ ਜੀ ਵਿਦ ਨਿਊ ਚੈਪਟਰ। ਤਾਂ ਜਦੋਂ ਨਵੇਂ ਚੈਪਟਰ ਨਾਲ ਜੋੜੂਗਾ ਜੀ ਉਹ ਜਿਹੜਾ ਸਾਰਾ ਟਾਸਕ ਕਰੇਗਾ ਵਰਕ ਕਰੇਗਾ ਉਹ ਕਿੱਥੇ ਕਰੇਗਾ ਜੀ, ਉਹ ਕਲਾਸ ਚ ਕਰੇਗਾ। ਤੇ ਜਦੋਂ ਉਹਨਾਂ ਨੇ ਪੁੱਛ ਲਿਆ ਵੀ ਇੱਕ ਅਧਿਆਪਕ ਆਪਣੀ ਕਲਾਸ ਦੇ ਵਿੱਚ ਬੱਚਿਆਂ ਨੂੰ ਕੋਈ ਚੀਜ਼ ਪੜ੍ਹਾ ਰਿਹਾ ਹੈ, ਇੱਕ ਲੈਸਨ ਖਤਮ ਕਰਨ ਤੋਂ ਬਾਅਦ ਉਹਨੇ ਅਗਲਾ ਲੈਸਨ ਸ਼ੁਰੂ ਕੀਤਾ, ਉਹ ਲੈਸਨ ਜਾਂ ਉਹ ਜਿਹੜਾ ਵਰਕ ਕਰਵਾ ਰਿਹਾ ਉਹ ਕਿਸ ਤਰ੍ਹਾਂ ਦੇ ਮੁਲਾਂਕਣ ਦਾ ਹਿੱਸਾ ਹੋਵੇਗਾ। ਵੇਟ ਇੱਕ ਮਿੰਟ ਜੀ, ਠੀਕ ਹੈ, ਉਹਨੂੰ ਕੀ ਕਿਹਾ ਜਾਂਦਾ ਜੀ, ਉਹਨੂੰ ਅਸੈਸਮੈਂਟ ਫੋਰ ਲਰਨਿੰਗ, ਫੋਰ ਲਰਨਿੰਗ ਦਾ ਨਾਮ ਨਹੀਂ। ਉਹ ਕਲੀਅਰ ਹੋਇਆ ਪੁਆਇੰਟ ਕੀ ਦੱਸਿਆ ਤੁਹਾਨੂੰ? ਹਾਂਜੀ ਸਰ। ਜੇ ਤੁਸੀਂ ਕਲਾਸ ਕਰਦੇ ਨਾ ਕਲਾਸ ਜੇ ਜਵਾਕ ਵੀ ਫੜ ਕੇ ਕੁੱਟਦਾ ਨਾ ਸਮਝ ਲਓ ਵੀ ਫਾਰਮੇਟਿਵ ਅਸੈਸਮੈਂਟ ਹੀ ਆ, ਪਰ ਕੁੱਟਣਾ ਨਹੀਂ ਕਿਤੇ ਸੱਚੀ ਕੁੱਟਦਾ। ਹਾਂ ਓਏ, ਕਲਾਸ ਨੋਟਬੁੱਕ, ਕਲਾਸ ਵਰਕ, ਵੀਕਲੀ ਟੈਸਟ, ਮੰਥਲੀ ਟੈਸਟ, ਅਸਾਈਨਮੈਂਟ, ਕੁਐਸਚਨ ਆਨਸਰ ਡਿਸਕਸ਼ਨ, ਪ੍ਰੋਜੈਕਟ ਵਰਕ, ਕੁਛ ਵੀ ਆ ਜੀ ਉਹ ਸਾਰਾ ਫਾਰਮੇਟਿਵ ਦਾ ਹਿੱਸਾ ਹੁੰਦਾ ਜੀ, ਤੇ ਉਹਨੂੰ ਅਸੀਂ ਅਸੈਸਮੈਂਟ ਫੋਰ ਲਰਨਿੰਗ ਕਹਿੰਦੇ ਹਾਂ। ਕਲੀਅਰ ਹੈ ਜੀ? ਅਸੀਂ ਇਹਦੇ 4 ਪਾਰਟਸ ਦੇ ਵਿੱਚੋਂ 2 ਪਾਰਟ ਡਿਸਕਸ ਕੀਤੇ ਆ ਜੀ, ਜਿਹੜੇ 2 ਆ ਉਹ ਅਸੀਂ ਨੈਕਸਟ ਕਲਾਸ ਦੇ ਵਿੱਚ ਡਿਸਕਸ ਕਰਾਂਗੇ। ਇਹਨਾਂ ਦੋਨਾਂ ਦੇ ਵਿੱਚ ਕਿਸੇ ਨੂੰ ਕੋਈ ਡਾਊਟ ਆ ਤਾਂ ਕਲੀਅਰ ਕਰ ਲਓ, ਜੇ ਕੁਝ ਦੱਸਣਾ ਜਾਂ ਪੁੱਛਣਾ ਤਾਂ ਮੈਨੂੰ ਦੱਸੋ ਜੀ, ਫਿਰ ਆਪਾਂ ਸੈਸ਼ਨ ਆਫ ਕਰਦੇ ਹਾਂ। ਅੱਜ ਕੇ ਲਈ ਇਤਨਾ ਹੀ ਰਹੇਗਾ, ਫਿਰ ਮਿਲਾਂਗੇ ਆਪਕੋ। ਸਰ ਰਿਕਾਰਡਿੰਗ ਹੋਈ ਹੈ ਸਾਰੀ?